ਕਮਿਸ਼ਨ ਪਿਛਲੇ 15 ਸਾਲਾਂ ਤੋਂ ਭਰੋਸੇਮੰਦ ਨਾਮ ਲਗਵਾ ਰਹੇ ਨੇ ਕੈਨੇਡਾ ਦਾ ਸਟੱਡੀ ਐਂਡ ਮਲਟੀਪਲ ਟੂਰਿਸਟ ਵੀਜ਼ਾ। ਬਹੁਤ ਹੀ ਘੱਟ ਖਰਚੇ ਵਿੱਚ ਤੁਸੀਂ ਵੀ ਆਪਣਾ ਵੀਜ਼ਾ ਲਵਾ ਸਕਦੇ ਹੋ। ICCRC ਮੈਂਬਰ ਡਾਕਟਰ ਰਵੀ ਗਰਗ ਤੋਂ। ਪਾਇਨੀਅਰ ਇਮੀਗ੍ਰੇਸ਼ਨ, ਕੰਟੈਕਟ 70613 70613। ਪਲੈਨਿੰਗ ਅ ਟ੍ਰਿਪ ਟੂ ਕੈਨੇਡਾ ਐਂਡ USA? ਤਾਂ ਤੁਸੀਂ ਬਸ ਤਿਆਰੀਆਂ ਕਰੋ, ਟੂਰਿਸਟ ਵੀਜ਼ਾ ਦੀ ਜ਼ਿੰਮੇਵਾਰੀ ਸਾਡੀ ਯਾਨੀ ਕਿ ਵੀਜ਼ਾ ਆਫਿਸ ਤੇ ਛੱਡ ਦੋ। ਦਾ ਵੀਜ਼ਾ ਆਫਿਸ ਜਲੰਧਰ, ਲੁਧਿਆਣਾ ਅਤੇ ਅੰਮ੍ਰਿਤਸਰ। ਕਾਲ 90410 90410। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੀਪ੍ਰੀਤ ਔਰ ਤੁਸੀਂ ਦੇਖ ਰਹੇ ਹੋ ਟੈਲੈਂਟ ਦਾ ਮਾਨ ਸੰਗਰਾਮ ਸੀਜ਼ਨ 4। ਸੋ ਅੱਜ ਅਸੀਂ ਪਹੁੰਚ ਚੁੱਕੇ ਹਾਂ ਜੀ ਸ਼ਹਿਰ ਖਰੜ ਵਿੱਚ ਇਹਨਾਂ ਬੱਚਿਆਂ ਦਾ ਟੈਲੈਂਟ ਦੇਖਣ ਦੇ ਲਈ, ਔਰ ਸਾਰੇ ਬੱਚੇ ਸਾਡੇ ਕੋਲ ਪਹੁੰਚ ਚੁੱਕੇ ਨੇ। ਔਰ ਬੱਚੇ ਨਾਲ ਗੱਲ ਕਰਦੇ ਹੋ, ਕਿੱਥੋਂ ਆਏ ਨੇ, ਸਾਡੇ ਕੋਲ ਕੀ ਟੈਲੈਂਟ ਲੈ ਕੇ ਆਏ ਨੇ? ਹਾਂਜੀ ਬੇਟਾ, ਤੁਸੀਂ ਕਿੱਥੋਂ ਆਏ ਹੋ? ਹਿਮਾਚਲ ਸੇ। ਅਤੇ ਅੱਜ ਸਾਡੀ ਸਟੇਜ 'ਤੇ ਕੀ ਪਰਫੋਰਮੈਂਸ ਲੈ ਕੇ ਆਏ ਤੁਸੀਂ? ਯੋਗਾ। ਯੋਗਾ, ਹਾਂਜੀ। ਬੱਚੇ ਤੁਸੀਂ ਕਿੱਥੋਂ ਆਏ ਹੋ? ਰੋਪੜ। ਰੋਪੜ ਤੋਂ। ਤੁਹਾਡਾ ਨਾਮ? ਗਗਨਪ੍ਰੀਤ ਸਿੰਘ। ਗਗਨਪ੍ਰੀਤ ਜੀ, ਸਾਡੀ ਸਟੇਜ 'ਤੇ ਅੱਜ ਕੀ ਟੈਲੈਂਟ ਲੈ ਕੇ ਆਏ ਤੁਸੀਂ? ਸਿੰਗਿੰਗ। ਕਿਹੜਾ ਸੌਂਗ ਸੁਣਾਓਗੇ? ਸ਼ੁਕਰ ਦਾਤਿਆ। ਹਾਂਜੀ, ਸੁਣਾ ਦਿਓ ਫਿਰ ਦੋ ਲਾਈਨਾਂ। ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਜ਼ਿੰਦਗੀ ਰਹੀ ਹੈ, ਜ਼ਿੰਦਗੀ ਰਹੀ ਹੈ, ਗੁਜ਼ਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਕਿਆ ਬਾਤ ਹੈ ਜੀ, ਬੱਚੇ ਬਿਲਕੁਲ ਤਿਆਰੀ ਕਰਕੇ ਆਏ ਨੇ ਆਪਣੀ ਪਰਫਾਰਮੈਂਸ ਦਿਖਾਉਣ ਦੇ ਲਈ। ਔਰ ਕੁਛ ਕੁ ਬੱਚੇ ਨਾਲ ਹੋਰ ਗੱਲ ਕਰਾਂਗੇ। ਹਾਂਜੀ ਬੇਟਾ, ਤੁਸੀਂ ਕਿੱਥੋਂ ਆਏ ਹੋ? ਫਿਰੋਜ਼ਪੁਰ ਸਿਟੀ। ਓਕੇ ਜੀ, ਅਤੇ ਸਾਡੀ ਸਟੇਜ 'ਤੇ ਅੱਜ ਕੀ ਟੈਲੈਂਟ ਲੈ ਕੇ ਆਏ ਤੁਸੀਂ? ਪੋਇਟਰੀ। ਪੋਇਟਰੀ, ਤਿਆਰੀ ਹੈ ਬਿਲਕੁਲ? ਓਕੇ ਜੀ, ਆਲ ਦਾ ਬੈਸਟ। ਸੋ ਬੱਚੇ ਬਿਲਕੁਲ ਰੈਡੀ ਨੇ ਜੀ ਆਪਣੀ ਪਰਫਾਰਮੈਂਸ ਦਿਖਾਉਣ ਦੇ ਲਈ, ਔਰ ਸਾਡੇ ਜੱਜ ਸਾਹਿਬਾਨ ਦੇ ਅੱਗੇ ਦੇਖਦੇ ਹਾਂ ਕਿ ਬੱਚੇ ਕੀ ਟੈਲੈਂਟ ਦਿਖਾਉਣੇ ਦੇ। ਗਗਨਪ੍ਰੀਤ ਸਿੰਘ, ਸੋ ਤਾੜੀਆਂ ਮਾਰ ਦਿਓ ਜੀ ਗਗਨਪ੍ਰੀਤ ਸਿੰਘ ਲਈ। ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਜ਼ਿੰਦਗੀ ਰਹੀ ਹੈ, ਜ਼ਿੰਦਗੀ ਰਹੀ ਹੈ, ਗੁਜ਼ਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਕੰਪੋਜੀਸ਼ਨ ਨੂੰ ਵਧੀਆ ਤਰ੍ਹਾਂ ਸੁਣ ਕੇ ਫਿਰ ਗਾਣਾ ਤਿਆਰ ਕਰਨਾ, ਔਰ ਕੋਸ਼ਿਸ਼ ਕਰੋ ਫਾਸਟ ਬੀਟ ਗਾਣੇ ਹੁੰਦੇ ਨਾ, ਫੋਕ ਸੌਂਗ ਹੁੰਦੇ ਪੁਰਾਣੇ, ਜਿਵੇਂ ਮਾਂ ਹੁੰਦੀ ਹੈ, ਮਾਂ ਉਹ ਦੁਨੀਆ ਵਾਲਿਓ, ਤੇਰੇ ਟਿੱਲੇ ਤੋਂ ਅਸੂਰ ਦੀ ਹੀਰ ਦੀ, ਹੈ ਨਾ, ਇਹ ਫਾਸਟ ਬੀਟ ਗਾਣੇ ਹੁੰਦੇ, ਥੋੜ੍ਹੇ ਇਵੇਂ ਦੇ ਗਾਣੇ ਚੂਜ਼ ਕਰੋ, ਆਸਾਨ ਗਾਣੇ ਹੁੰਦੇ, ਸਿੱਧੇ ਗਾਣੇ, ਅਤੇ ਉਹ ਤੁਹਾਡੀ ਵੋਕਲ ਨੂੰ ਜ਼ਿਆਦਾ ਸੂਟ ਕਰਨਗੇ। ਬਾਕੀ ਸੋਹਣਾ ਗਾਇਆ, ਅੱਗੇ ਤੋਂ ਸਿਲੈਕਸ਼ਨ ਦਾ ਧਿਆਨ ਰੱਖਣਾ ਔਰ ਕੰਪੋਜੀਸ਼ਨ ਦਾ ਧਿਆਨ ਰੱਖਣਾ ਖਾਸ ਕਰਕੇ, ਠੀਕ ਹੈ? ਕਲੈਪਿੰਗ ਕਰ ਦਿਓ ਜੀ ਬੱਚੇ ਲਈ, ਆ ਜਾਓ ਬੱਚੇ, ਗੁੱਡ ਲੱਕ। ਸੋ ਨੈਕਸਟ ਪਲੀਜ਼ ਕਮ ਔਨ ਦਾ ਸਟੇਜ, ਪ੍ਰਵਿੰਦਰ ਕੌਰ। ਸੋ ਜ਼ੋਰਦਾਰ ਤਾੜੀ ਹੋ ਜਾਣ ਬੱਚੇ ਲਈ। ਥੋੜੇ
ਥੋੜ੍ਹੇ ਸਟੈਪ ਨੂੰ ਹੋਰ ਵੀ ਆਪਾਂ ਇੰਪਰੂਵ ਕਰਨੇ ਆ ਅਤੇ ਘੱਟ ਕਰੋ, ਮਤਲਬ ਕਿ ਸ਼ੋਰਟ ਕਰੋ, ਜ਼ਿਆਦਾ ਲੰਮਾ ਨਾ ਖਿੱਚੋ, ਇੱਕ ਹੋਇਆ ਦੋ ਹੋਇਆ ਦੈਨ ਚੇਂਜ ਕਰ ਦਿਉ, ਠੀਕ ਹੈ, ਹੋਰ ਰਿਪੀਟ ਨਹੀਂ ਰੱਖਣਾ ਕੋਈ ਵੀ। ਬਾਕੀ ਐਕਸਪ੍ਰੈਸ਼ਨ ਬਹੁਤ ਵਧੀਆ ਸੀ, ਬਾਕੀ ਬਹੁਤ ਵਧੀਆ, ਜੋ ਚੀਜ਼ਾਂ ਬੋਲੀਆਂ ਉਹ ਕਮੀਆਂ ਦੂਰ ਕਰੋ, ਬਾਕੀ ਜੇ ਅੱਗੇ ਆਉਣ ਇਹ ਤੋਂ ਬੈਟਰ ਬਣਨਾ, ਠੀਕ ਹੈ ਬੇਟਾ। ਸੋ ਨੈਕਸਟ ਤੁਹਾਡੀ ਜ਼ੋਰਦਾਰ ਤਾੜੀਆਂ ਦੇ ਨਾਲ ਪਲੀਜ਼ ਕਮ ਔਨ ਦ ਸਟੇਜ ਜੋਸ਼ੂਆ। ਸੋ ਤਾੜੀਆਂ ਹੋ ਜਾਣ ਬੱਚੇ ਲਈ। ਜੇਕਰ ਤੁਸੀਂ ਅੱਗੇ ਗ੍ਰੈਂਡ ਫਿਨਾਲੇ ਲਈ ਸਿਲੈਕਟ ਹੁੰਦੇ ਹੋ, ਤੁਹਾਨੂੰ ਇੱਕ ਤਾਲ ਇੱਕ ਇੰਸਟਰੂਮੈਂਟ ਚੁਣਨਾ ਪਊਗਾ ਖਾਸ ਕਰਕੇ। ਜੇਕਰ ਤੁਸੀਂ ਤਬਲਾ ਚਾਹੁੰਦੇ ਹੋ, ਤਬਲੇ ਵਿੱਚ ਤੁਸੀਂ ਤੀਨ ਤਾਲ ਨਹੀਂ ਲੈ ਕੇ ਆਉਣਾ, ਓਕੇ, ਕੋਈ ਹੋਰ ਤਾਲ ਆਪਣੇ ਵੱਡੇ ਖਿਆਲ ਦੇ ਤਾਲ ਤੁਸੀਂ ਕਰਨੇ ਆ, ਉਹਦੇ ਵਿੱਚ ਜਿੰਨੇ ਵੀ ਤੁਸੀਂ ਆਪਣੇ ਕਰਨੇ ਆ, ਤੁਸੀਂ ਆਪਣੀ ਲੈਕਾਰੀਆਂ ਕਰਨੀਆਂ, ਇੱਕ ਤਾਲ ਵਿੱਚ ਹੀ ਤੁਹਾਨੂੰ ਗਾਇਨ ਕਰਨੀਆਂ ਪੈਣਗੀਆਂ ਬੇਟਾ, ਓਕੇ, ਥੋੜ੍ਹੀ ਮਿਹਨਤ ਕਰਨੀ ਆ, ਓਕੇ, ਮਿਹਨਤ ਕਰੋਗੇ ਫਿਰ ਹੀ ਅੱਗੇ ਵਧੋਗੇ। ਅਗਲੀਜ਼ ਸੋ ਪਲੀਜ਼ ਨੈਕਸਟ ਤੁਹਾਡੀ ਜ਼ੋਰਦਾਰ ਤਾੜੀਆਂ ਦੇ ਨਾਲ ਰਾਜਵੀਰ ਕੌਰ। ਕਾਲੀਆਂ ਹਨੇਰੀਆਂ ਰਾਤਾਂ ਨੂੰ ਕਦੀ ਥਪ ਥਪਾ ਕੇ ਮੈਨੂੰ ਸਵਾਉਂਦੀ, ਕਾਲੀਆਂ ਹਨੇਰੀਆਂ ਰਾਤਾਂ ਨੂੰ ਕਦੀ ਥਪ ਥਪਾ ਕੇ ਮੈਨੂੰ ਸਵਾਉਂਦੀ, ਕਦੀ ਪਿਆਰ ਨਾਲ ਚੁੰਮਦੀ ਤੇ ਕਦੀ ਡਾਂਟ ਕੇ ਕੋਲ ਬੁਲਾਉਂਦੀ, ਕਦੀ ਪਿਆਰ ਨਾਲ ਚੁੰਮਦੀ ਤੇ ਕਦੇ ਡਾਂਟ ਕੇ ਕੋਲ ਬੁਲਾਉਂਦੀ, ਕਦੇ ਮੇਰੇ ਅੱਖ ਦੇ ਹੰਝੂ ਉਹ ਆਪਣੇ ਪੱਲੇ ਨਾਲ ਪੂੰਝ ਸਕਾਉਂਦੀ, ਕਦੇ ਮੇਰੇ ਅੱਖ ਦੇ ਹੰਝੂ ਉਹ ਆਪਣੇ ਪੱਲੇ ਨਾਲ ਪੂੰਝ ਸਕਾਉਂਦੀ, ਸੁਪਨਿਆਂ ਦੇ ਪੰਘੂੜੇ ਅੰਦਰ ਹੌਲੀ ਹੌਲੀ ਚਲਾਉਂਦੀ, ਸੁਪਨਿਆਂ ਦੇ ਪੰਘੂੜੇ ਅੰਦਰ ਹੌਲੀ ਹੌਲੀ ਚਲਾਉਂਦੀ, ਸਾਰਿਆਂ ਨਾਲ ਜਦੋਂ ਮੈਂ ਰੁੱਸ ਕੇ ਗੁੱਸੇ ਵਿੱਚ ਸੋ ਜਾਂਦਾ, ਸਾਰਿਆਂ ਨਾਲ ਜਦੋਂ ਮੈਂ ਰੁੱਸ ਕੇ ਗੁੱਸੇ ਵਿੱਚ ਸੋ ਜਾਂਦਾ, ਹੌਲੀ ਜਿਹੀ ਚਾਦਰ ਖਿੱਚ ਕੇ ਉਹ ਆਪਣੇ ਪੱਲੇ ਵਿੱਚ ਮੈਨੂੰ ਲੁਕਾਉਂਦੀ, ਹੌਲੀ ਜਿਹੀ ਚਾਦਰ ਖਿੱਚ ਕੇ ਉਹ ਆਪਣੇ ਪੱਲੇ ਵਿੱਚ ਮੈਨੂੰ ਲੁਕਾਉਂਦੀ। ਧੰਨਵਾਦ। ਐਕਸਪ੍ਰੈਸ਼ਨ ਵੈਰੀ ਗੁੱਡ ਹੈ, ਲਾਸਟ ਟਾਈਮ ਵੀ ਤੁਹਾਨੂੰ ਮੈਂ ਕਿਹਾ ਸੀ ਤੁਹਾਡੇ ਬੋਲਣ ਦਾ ਲਿਹਾਜ਼ਾ ਬਹੁਤ ਹੀ ਵਧੀਆ, ਖਾਸ ਕਰਕੇ ਜੋ ਜੋ ਤੁਸੀਂ ਤੁੱਕ ਬੋਲਦੇ ਹੋ ਨਾ ਉਹ ਤੁਹਾਡੇ ਚਿਹਰੇ 'ਤੇ ਪ੍ਰੋਪਰ ਦਿਖਦੀ ਆ ਪਿਆ ਤੁਸੀਂ ਕਿਹੜੀ ਕਿਹੜੀ ਤੁੱਕ ਬੋਲ ਰਹੇ ਹੋ। ਓਕੇ, ਨੈਕਸਟ ਟਾਈਮ ਤੁਸੀਂ ਅੱਗੇ ਆਓਗੇ ਨਾ ਪ੍ਰੋਪਰ ਸਮੇਂ ਦੀ ਟਾਈਮਿੰਗ ਦਾ ਕਦਰ ਕਰਨੀ। ਓਕੇ ਬੇਟਾ, ਬਾਕੀ ਓਵਰਆਲ ਠੀਕ ਸੀ, ਵੈਰੀ ਗੁੱਡ, ਅੱਗੇ ਲਈ ਗੁੱਡ ਲੱਕ। ਦੇ ਨਾਲ ਸੋ ਪਲੀਜ਼ ਕਮ ਔਨ ਦ ਸਟੇਜ ਅਨਵੇਸ਼ਾ ਕਾਂਸਲ। ਸੋ ਜ਼ੋਰਦਾਰ ਤਾੜੀਆਂ ਮਾਰ ਦੋ ਬੱਚੇ ਲਈ ਪਲੀਜ਼। ਹੌਲੀ ਗਿੱਧੇ ਵਿੱਚ ਨੱਚ ਪਤਲੋਨੀ, ਤੇਰਾ ਲੱਕ ਨਾ ਮਰੋੜਾ ਖਾ ਜਾਵੇ, ਹੌਲੀ ਹੌਲੀ ਗਿੱਧੇ ਵਿੱਚ ਨੱਚ ਪਤਲੋਨੀ, ਤੇਰਾ ਲੱਕ ਨਾ ਮਰੋੜਾ ਖਾ ਜਾਵੇ, ਕੱਚ ਦਾ ਸਮਾਨ ਬਿੱਲੋ ਰੱਖ ਸਾਂਭ ਕੇ ਨੀ ਕਿਤੇ ਸੋਹਣੀਏ ਤੜਕ ਨਾ ਜਾਵੇ, ਹੌਲੀ ਹੌਲੀ ਬੀਟਸ ਬਹੁਤ ਅੱਛੀ ਥੀ ਆਪ ਸਟਾਰਟਿੰਗ ਮੁਝੇ ਬਹੁਤ ਮਜ਼ਾ ਆਇਆ, ਅਗਰ ਲਾਸਟ ਤੱਕ ਵੈਸ਼ਨ ਹੁੰਦਾ ਤਾਂ ਹੋਰ ਵੀ ਅੱਛਾ ਲੱਗਦਾ, ਠੀਕ ਹੈ, ਵੈਰੀ ਗੁੱਡ, ਨੌਲੇਜ ਵੀ ਰੱਖੋ ਸਾਥ ਮੇ, ਹੋ ਸਕੇ ਥੋੜ੍ਹਾ ਸਾ ਐਂਡਿੰਗ ਅੱਛੀ ਕਰੋ ਆਪਣੀ, ਠੀਕ ਹੈ, ਓਕੇ, ਬਾਕੀ ਓਵਰਆਲ ਬਹੁਤ ਬੜੀਆ। ਓਕੇ, ਔਨ ਦ ਸਟੇਜ ਸੰਦੀਪ ਕੁਮਾਰ। ਸੋ ਜ਼ੋਰਦਾਰ ਤਾੜੀਆਂ ਨੇ ਸੰਦੀਪ ਕੁਮਾਰ ਲਈ। ਤਾਰਾ ਅੰਬਰਾਂ ਤੇ ਕੋਈ ਕੋਈ ਏ, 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 ਸਾਡੇ ਫਿਰੇ ਹੰਝੂ ਪੂੰਝਦਾ, ਸਾਡੇ ਫਿਰੇ ਹੰਝੂ ਪੂੰਝਦਾ, ਅੱਖ ਤੇਰੀ ਵੀ ਤਾਂ ਰੋਈ ਹੋਈ ਏ, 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 ਹਾਏ ਵੇ, ਅੱਖ ਤੇਰੀ ਵੀ ਤਾਂ ਰੋਈ ਹੋਈ ਏ, ਅੱਖ ਤੇਰੀ ਵੀ ਤਾਂ ਰੋਈ ਹੋਈ ਏ,
ਬੂਹਾ ਪਲਿਕਾਂ ਦਾ ਢੋਵਣ ਦੇ ਵੇ ਬੂਹਾ ਪਲਿਕਾਂ ਦਾ ਢੋਵਣ ਦੇ ਬੂਹਾ ਪਲਿਕਾਂ ਦਾ ਢੋਵਣ ਦੇ ਬੂਹਾ ਪਲਿਕਾਂ ਦਾ ਢੋਵਣ ਦੇ ਚਿਰਾਂ ਪਿੱਛੋਂ ਮਿਲੇ ਹਾਣੀਆਂ ਚਿਰਾਂ ਪਿੱਛੋਂ ਮਿਲੇ ਹਾਣੀਆਂ ਗਲੇ ਲੱਗ ਕੇ ਰੋਵਣ ਦੇ ਥੋੜ੍ਹਾ ਧਿਆਨ ਰੱਖਣਾ ਤੁਸੀਂ ਭਜਾ ਕੇ ਥੋੜ੍ਹਾ ਜਿਹਾ ਗਾਇਆ ਥੋੜ੍ਹਾ ਜਿਹਾ ਸਲੋਅ ਗਾਓ ਅੱਗੇ ਤੋਂ ਅਤੇ ਗਾਣਾ ਬਹੁਤ ਵਧੀਆ ਥੋੜ੍ਹੇ ਨੋਟਸ ਨਾ ਕਿਤੇ ਕਿਤੇ ਗਲਾ ਤੁਸੀਂ ਟਾਈਟ ਵੀ ਕਰਦੇ ਘੁੱਟਦੇ ਵੀ ਹੋ ਆਪਣਾ ਅਤੇ ਹਰਕਤ ਵਧੀਆ ਨਿਕਲਦੀ ਗਲੇ 'ਚੋਂ ਟੋਨ ਕੁਆਲਿਟੀ ਬੜੀ ਵਧੀਆ ਤੁਹਾਡੀ ਗਲੇ ਦੀ ਸੇਮ ਟੱਚ ਲਗਭਗ ਰਲਦਾ ਵਾ ਅਤੇ ਗਾਣੇ ਨੂੰ ਨਾ ਸਲੋਅ ਗਾਓ ਔਰ ਖੁੱਲ੍ਹ ਕੇ ਗਾਓ ਥੋੜ੍ਹਾ ਜਿਹਾ ਟਾਈਟ ਕਰਕੇ ਨਾ ਗਾਓ ਅਤੇ ਸੌਂਗ ਸਿਲੈਕਸ਼ਨ ਤੁਹਾਡੀ ਵਧੀਆ ਬਾਕੀ ਤੁਸੀਂ ਜਾਣਦੇ ਹੋ ਸੰਗੀਤ ਬਾਰੇ ਸਮਝ ਰੱਖਦੇ ਹੋ ਅਤੇ ਅੱਗੇ ਤੋਂ ਇਹ ਚੀਜ਼ਾਂ ਕਲੀਅਰ ਕਰਕੇ ਆਉਣੀਆਂ ਠੀਕ ਹੈ ਸੋ ਤੁਹਾਡੀ ਜ਼ੋਰਦਾਰ ਤਾੜੇ ਦੇ ਨਾਲ ਨੈਕਸਟ ਸਾਡੀ ਸਟੇਜ 'ਤੇ ਆਪਣਾ ਟੈਲੈਂਟ ਦਿਖਾਉਣ ਲਈ ਆ ਰਹੇ ਜੀ ਹੇਮੰਤ ਪੁਰੀ ਸੋ ਜ਼ੋਰਦਾਰ ਤਾੜੀਆਂ ਮਾਰਦੇ ਮੁੰਡੇ ਲਈ ਜ਼ੋਰਦਾਰ ਤਾੜੀਆਂ ਪਲੀਜ਼ ਮਾਲਕ ਉੱਚਾ ਤੇ ਨਾ ਉੱਚਿਆਂ ਦੇ ਸੰਗ ਲਾਈ ਸਦਕੇ ਜਾਵਾਂ ਨਾ ਉੱਚਿਆਂ ਦੇ ਹੋ ਜਿਨ੍ਹਾਂ ਨੀ ਵਿਆ ਨਾਲ ਨਿਭਾਈ ਅੰਦਰ ਤੂੰ ਏ ਬਾਹਰ ਤੂੰ ਏ ਰੋਮ ਰੋਮ ਵਿੱਚ ਤੂੰ ਹਾਲ ਦਾ ਮੈਂ ਰਮ ਤੂੰ ਰੱਬਾ ਮੇਰੇ ਜਾਂ ਸੂਫੀ ਕਲਾਮ ਬੋਲਦੇ ਆ ਨਾ ਉਹਦੇ ਵਿੱਚ ਆਪਾਂ ਇੱਕ ਇੱਕ ਚੀਜ਼ ਮੈਂਸ਼ਨ ਕਰਦੇ ਹਾਂ ਵੀ ਹਾਂ ਆਪਣਾ ਪ੍ਰੋਪਰ ਸੁਰ ਲੱਗ ਰਿਹਾ ਕਿ ਆਪਣੇ ਪ੍ਰੋਪਰ ਨੋਟ ਲੱਗ ਰਿਹਾ ਓਕੇ ਖਾਸ ਕਰਕੇ ਸੂਫੀ ਕਲਾਂ ਵਿੱਚ ਗਜ਼ਲ ਵਿੱਚ ਇਹ ਚੀਜ਼ਾਂ ਬਹੁਤ ਮੈਟਰ ਕਰਦੀਆਂ ਓਕੇ ਬਾਕੀ ਸੋਹਣੀ ਸੌਂਗ ਸਿਲੈਕਸ਼ਨ ਵਧੀਆ ਸੀ ਜੇਕਰ ਤੁਸੀਂ ਅੱਗੇ ਆਉਂਦੇ ਫਿਰ ਸੂਫੀ ਹੀ ਕੈਟਾਗਰੀ 'ਚ ਰਹਿਣਾ ਤੁਸੀਂ ਠੀਕ ਹੈ ਬੇਟਾ ਓਕੇ ਸਰ ਬਾਕੀ ਵੈਰੀ ਗੁੱਡ ਥੈਂਕ ਯੂ ਬੇਟਾ ਅੱਛਾ ਗੁੱਡ ਲੱਕ ਪਾਇਨੀਅਰ ਇਮੀਗ੍ਰੇਸ਼ਨ ਪਿਛਲੇ 15 ਸਾਲਾਂ ਤੋਂ ਭਰੋਸੇਮੰਦ ਨਾਮ ਲਗਵਾ ਰਹੇ ਨੇ ਕੈਨੇਡਾ ਦਾ ਸਟੱਡੀ ਐਂਡ ਮਲਟੀਪਲ ਟੂਰਿਸਟ ਵੀਜ਼ਾ ਬਹੁਤ ਹੀ ਘੱਟ ਖਰਚੇ ਵਿੱਚ ਤੁਸੀਂ ਵੀ ਆਪਣਾ ਵੀਜ਼ਾ ਲਵਾ ਸਕਦੇ ਹੋ ICCRC ਮੈਂਬਰ ਡਾਕਟਰ ਰਵੀ ਗਰਗ ਤੋਂ ਪਾਇਨੀਅਰ ਇਮੀਗ੍ਰੇਸ਼ਨ ਕੰਟੈਕਟ 70613 70613 ਟੈਲੈਂਟ ਕਾ ਮਹਾਸੰਗਰਾਮ ਜੇਕਰ ਤੁਸੀਂ ਟੈਲੈਂਟ ਕਾ ਮਹਾਸੰਗਰਾਮ ਵਿੱਚ ਭਾਗ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਆਪ ਨੂੰ ਆਨਲਾਈਨ ਰਜਿਸਟਰ ਕਰ ਸਕਦੇ ਹੋ ਸਾਡੀ ਵੈਬਸਾਈਟ ਹੈ www.kismekitnahaidam.com ਔਰ ਤੁਸੀਂ ਸਾਨੂੰ ਫੇਸਬੁੱਕ 'ਤੇ ਵੀ ਲੌਗਇਨ ਕਰ ਸਕਦੇ ਹੋ ਕਿਸਮੇ ਕਿਤਨਾ ਹੈ ਦਮ ਅਤੇ ਤੁਸੀਂ ਸਾਨੂੰ ਯੂਟਿਊਬ 'ਤੇ ਵੀ ਦੇਖ ਸਕਦੇ ਹੋ ਕਿਸਮੇ ਕਿਤਨਾ ਹੈ ਦਮ ਮੋਬਾਈਲ 9041429249 9041733733 बारिश हो या रोजमर्रा की सीलन करंट लगने का डर अब और नहीं निरोल वायर्स और केबल्स है ना जो बने हैं आपकी सुरक्षा के लिए निरोल निभाए जीवन भर का साथ हाँ जी नेक्स्ट प्लीज कम ऑन द स्टेज नवतेश कुमार सो जोरदार ताड़ी वजन बचे प्लीज ਇੱਕ ਬੀਟ ਤੁਸੀਂ ਪ੍ਰੋਪਰ ਨਾਲ ਲੈ ਲਓ ਲੂਪ ਜਿਹਨੂੰ ਆਪਾਂ ਕਹਿ ਦਿੰਦੇ ਕੈਰੀ ਕੋ ਕੇ ਕਹਿ ਦਿੰਦੇ ਹਾਂ ਬੀਟ ਲੈ ਲਓ ਨਾਲ ਤੁਸੀਂ ਆਪਣਾ ਵੈਰੀਏਸ਼ਨ ਜੋ ਵੀ ਤੁਸੀਂ ਆਪਣੇ ਮਸ਼ਅਪ ਵਗੈਰਾ ਰੈਡੀ ਕਰਦੇ ਹੋ ਖੁਦ ਤਿਆਰ ਕਰਦੇ ਹੋ ਤੁਸੀਂ ਭਾਵੇਂ ਕਲਾਸੀਕਲ ਕਰੋ ਬੀਟ ਸੈਂਸ ਕਰੋ ਕੀਪ ਇਟ ਅਪ ਗੁੱਡ ਲੱਕ ਆ ਜਾਓ ਸੋ ਨੈਕਸਟ ਪਲੀਜ਼ ਕਮ ਔਨ ਦਾ ਸਟੇਜ ਅਮਨਦੀਪ ਕੌਰ ਸੋ ਜ਼ੋਰਦਾਰ ਤਾੜੀਆਂ ਹੋਣ ਜੀ ਅਮਨਦੀਪ ਕੌਰ ਲਈ Thank you.
ਪਲੀਜ਼ ਕਮ ਔਨ ਦ ਸਟੇਜ ਸਿਮਰਨਜੀਤ ਕੌਰ ਸੋ ਜ਼ੋਰਦਾਰ ਤਾੜੀਆਂ ਹੋ ਜਾਂਦੀ ਸਿਮਰਨਜੀਤ ਕੌਰ ਦੇ ਲਈ ਧਰਤੀ ਦੀ ਗੇੜਾ ਖਾ ਦੇ ਮੁੱਛਾਂ ਵਾਲੇ ਵੱਟ ਨਾ ਵੇ ਬਸ ਕਰ ਹੋਰ ਤੂੜਾ ਪੱਟ ਨਾ ਵੈਸੇ ਤਾਂ ਕਈ ਉੱਡਣੇ ਮੈਂ ਸਭ ਵੀ ਨਿਚੋੜੇ ਵੱਢ ਖਾਣੀਆਂ ਤੂੰ ਡੰਗੀ ਹੋਈ ਆ ਠੀਕ ਹੈ ਕੋਰੀਓਗ੍ਰਾਫੀ 'ਤੇ ਧਿਆਨ ਰੱਖੋ ਆਪਣਾ ਇੱਕ ਕਾਟੋ ਨੂੰ ਜਦੋਂ ਆਪਾਂ ਯੂਜ਼ ਕਰਨਾ ਕਾਟੋ ਨੂੰ ਵਜਾਉਣਾ ਥੋੜ੍ਹਾ ਸਹੀ ਤਰੀਕੇ ਨਾਲ ਹੈ ਠੀਕ ਹੈ ਉਹਨੂੰ ਕਿਸ ਤਰੀਕੇ ਨਾਲ ਆਪਾਂ ਫੜਨਾ ਉਹ ਬਾਕੀ ਲੱਗਦਾ ਹੈ ਤੁਸੀਂ ਕਰ ਜੋਗੇ ਬਾਕੀ ਵੇਖਦੇ ਹਾਂ ਕੀ ਉੱਦਾਂ ਠੀਕ ਹੈ ਮਿਹਨਤ ਕਰੋ ਕੋਰੀਓਗ੍ਰਾਫੀ 'ਤੇ ਧਿਆਨ ਰੱਖੋ ਠੀਕ ਹੈ ਸੌਂਗ ਮੈਸ਼ਅਪ 'ਚ ਰੱਖੋ ਬੀਟ 'ਤੇ ਧਿਆਨ ਰੱਖੋ ਜਿਹੜੇ ਸਾਡੇ ਕੋਲ ਸਟੇਜ 'ਤੇ ਆ ਰਹੇ ਨੇ ਸੋ ਪਲੀਜ਼ ਕਮ ਔਨ ਦ ਸਟੇਜ ਸੁਨੇਹਾ ਗਲੇਰੀਆ ਓਕੇ ਜੀ ਤਾੜੀਆਂ ਮਾਰ ਦਿਓ ਜ਼ੋਰਦਾਰ ਇਹਨਾਂ ਲਈ ਅਤੇ ਕੀ ਬਣਾਇਆ ਤੁਸੀਂ ਡਰਾਇੰਗ 'ਚ ਅੱਜ ਕਾਰਟੂਨ ਹਾਂਜੀ ਦਿਖਾਓ ਸਾਹਮਣੇ ਕੈਮਰੇ 'ਚ ਹਾਂਜੀ ਤਾੜੀਆਂ ਮਾਰਦੇ ਕਰੋ ਬੱਚਿਆਂ ਦਾ ਹੌਸਲਾ ਦੇ ਦਿਆ ਕਰੋ ਬੱਚਿਆਂ ਨੂੰ ਥੈਂਕ ਯੂ ਬੱਚੇ ਨੈਕਸਟ ਪਲੀਜ਼ ਕਮ ਔਨ ਦਾ ਸਟੇਜ ਹਨੀ ਰਾਏ ਸੋ ਜ਼ੋਰਦਾਰ ਤਾੜੀਆਂ ਮਾਰ ਦਿਓ ਮੁੰਡੇ ਲਈ ਓਕੇ ਜੀ ਤਾੜੀਆਂ ਹੋ ਜਾਏ ਜ਼ੋਰਦਾਰ ਇਨਕੇ ਲਈ ਔਰ ਕਿਆ ਬਣਾਇਆ ਡਰਾਇੰਗ ਮੈਂ ਆਪਣੇ ਸੀਨਰੀ ਹਾਂਜੀ ਦਿਖਾਈਏ ਸਾਹਮਣੇ ਥੈਂਕ ਯੂ ਜੀ ਸਲਿਪ ਲੈ ਲਓ ਨੈਕਸਟ ਪਲੀਜ਼ ਕਮ ਔਨ ਦਾ ਸਟੇਜ ਖੁਸ਼ਬੂ ਓਕੇ ਜੀ ਤਾੜੀਆਂ ਮਾਰ ਦੇਣ ਲਈ ਅਤੇ ਕੀ ਬਣਾਇਆ ਡਰਾਇੰਗ 'ਚ ਤੁਸੀਂ ਲੋਰਡ ਸ਼ਿਵ ਜੀ ਦਿਖਾਓ ਸਭ ਨੂੰ ਜੀ ਕੈਮਰੇ 'ਚ ਥੈਂਕ ਯੂ ਜੀ ਨੈਕਸਟ ਪਲੀਜ਼ ਕਮ ਔਨ ਦਾ ਸਟੇਜ ਵਿਸ਼ਾਨਗੀ ਓਕੇ ਜੀ ਤਾੜੀਆਂ ਮਾਰ ਦੇਣ ਲਈ ਅਤੇ ਕੀ ਬਣਾਇਆ ਡਰਾਇੰਗ 'ਚ ਤੁਸੀਂ ਮਹਾਤਮਾ ਗਾਂਧੀ ਦਿਖਾਓ ਸਾਹਮਣੇ ਕੈਮਰੇ 'ਚ ਸੋ ਇਹ ਸਨ ਕੁਛ ਸਾਡੇ ਡਰਾਇੰਗ ਵਾਲੇ ਬੱਚੇ ਸੋ ਕਿੱਦਾਂ ਲੱਗਾ ਸਾਡੇ ਇਹ ਵਾਲਾ ਟੈਲੈਂਟ ਆਡੀਅੰਸ ਜਿਹੜਾ ਤਾੜੀ ਮਾਰ ਕੇ ਦੱਸਿਓ ਜ਼ੋਰਦਾਰ ਪਾਇਨੀਅਰ ਇਮੀਗ੍ਰੇਸ਼ਨ ਪਿਛਲੇ 15 ਸਾਲਾਂ ਤੋਂ ਭਰੋਸੇਮੰਦ ਨਾਮ ਲਗਵਾ ਰਹੇ ਨੇ ਕੈਨੇਡਾ ਦਾ ਸਟੱਡੀ ਐਂਡ ਮਲਟੀਪਲ ਟੂਰਿਸਟ ਵੀਜ਼ਾ ਬਹੁਤ ਹੀ ਘੱਟ ਖਰਚੇ ਵਿੱਚ ਤੁਸੀਂ ਵੀ ਆਪਣਾ ਵੀਜ਼ਾ ਲਵਾ ਸਕਦੇ ਹੋ ICCRC ਮੈਂਬਰ ਡਾਕਟਰ ਰਵੀ ਗਰਗ ਤੋਂ ਪਾਇਨੀਅਰ ਇਮੀਗ੍ਰੇਸ਼ਨ ਕੰਟੈਕਟ 70613 70613 Planning a trip to Canada and USA? Ta tusi bas taiyariyan karo. Tourist visa di zimmedari saadi, yani ke visa office te chhad do. The visa office Jalandhar, Ludhiana ate Amritsar. Call 90410 90410. बारिश हो या रोजमर्रा की सीलन, करंट लगने का डर अब और नहीं। निरोल वायर्स और केबल्स है ना, जो बने हैं आपकी सुरक्षा के लिए। निरोल निभाए जीवन भर का साथ। सो प्लीज कम ऑन द स्टेज संजय कुमार। सो जोरदार ताड़िया हो जाए जी संजय लई। तेरी अखियां च देखे तारे तेरे उत्ते मारे देने मुंडे से ये जदो लप च आए ਸ਼ਰਾਬੀ ਤੇਰੀ ਚਾਲ ਨਵਾਬੀ ਤੈਨੂੰ ਵੇ ਕਿ ਮੁੰਡੇ ਹੋ ਗਏ ਸਾਰੇ ਸ਼ਰਾਬੀ ਤੈਨੂੰ ਇੱਕ ਪਲ ਵੇਖਣੇ ਨੂੰ ਸਾਰਾ ਦਿਨ ਸਾਰੀ ਰਾਤ ਮੁੰਡੇ ਮਾਰਦੇ ਨੇ ਤੇਰੇ ਗਲੀ ਦੇ ਗੇੜੇ ਬਿੱਲੋ ਇੰਜ ਤਾਂ ਵੇਖੀ ਕੁੜੀਆਂ ਹਜ਼ਾਰ ਹੈ ਪਰ ਤੇਰੇ ਬਾਰੇ ਕੀ ਨਾ ਵੇਖੀ ਕੋਈ ਨਾਰ ਹੈ ਤੇਰਾ ਯਾਰ ਵੀ ਬਿਲੋ 1 million ਵਿੱਚ ਇੱਕ ਬੜਾ ਕਲਾਕਾਰ ਹੈ ਤੇ ਬੜਾ ਕਲਾਕਾਰ ਹੈ ਬਿਲੋ ਲੋਕਾਂ ਵਿੱਚ ਤੇਰੇ ਮੇਰੇ ਇੱਕ ਬੀਟ ਦੇ ਉੱਪਰ ਬਹੁਤ ਕੁਝ ਵਸਿਆ ਇੱਕ ਬੀਟ ਦੇ ਉੱਪਰ ਹਰ ਇੱਕ ਵੈਰੀਏਸ਼ਨ ਆਪਾਂ ਕਰ ਸਕਦੇ ਹਾਂ ਬਾਕੀ ਬਹੁਤ ਵਧੀਆ ਐਟੀਟਿਊਡ ਪਰਫੈਕਟ ਵੋਇਸ ਪਰਫੈਕਟ ਤਾਲ ਪਰਫੈਕਟ ਸੁਰ ਪਰਫੈਕਟ ਓਵਰਆਲ ਇਜ਼ ਵੈਰੀ ਗੁੱਡ ਗੁੱਡ ਲੱਕ ਗੁੱਡ ਥੈਂਕ ਯੂ ਸਰ ਆ ਜਾਓ ਹਾਂਜੀ ਜ਼ੋਰਦਾਰ ਤਾੜੀਆਂ ਮਾਰੋ ਜੀ ਮੁੰਡੇ ਲਈ ਸੋ ਨੈਕਸਟ ਪਲੀਜ਼ ਕਮ ਔਨ ਦਾ ਸਟੇਜ ਮਨਰੀਤ ਕੌਰ ਜ਼ੋਰਦਾਰ ਤਾੜੀਆਂ ਹੋ ਜੀ ਮਨਰੀਤ ਕੌਰ ਲਈ ਓਏ ਹੋਏ ਕੁੰਡ ਚੁੱਕ ਕੇ ਜਾ ਕੇ ਕਹਿਨੀ ਮੈਂ ਪਾਈ ਰਾਤ ਨੂੰ ਵਿਆਕ ਪਾਣੀਆਂ ਚਹਾਣੀਆਂ ਮੈਂ ਲਾਈ ਰਾਤ ਨੂੰ ਓਏ ਅੱਖ ਪਾਣੀਆਂ
तो तारे भी पे डिगते ने टूट के अंबरा तो तारे भी पे डिगते ने टूट के ओ वेख चानन तरेली ठंडी आई रात नू वे अग पानिया जहानिया मैं खाई रात नू ओ अग पानिया मर गई पानिया जहानिया मैं खाई रात नू साड़ी स्टेज ते अपना टैलेंट दिखान ले आ रहे जी तमन्ना सो ताड़ियां हो जान जी जोरदार तमन्ना ले नागिन नागिन कितने शॉट्स पिए नागिन फिर कभी बाएं फिर कभी दाएं नाचे तू जैसे नागिन कहीं तेरा फोन है कहीं तेरे शूज है थोड़ी गुस्से ले थोड़ी कंफ्यूज है लगती है प्यारी पर उड़े तेरे फ्यूज है दिल कर ब्रेक तू ब्रेकिंग न्यूज है तेरे प्रिटी फेस पे फंस गया गलती हुई मैं तुझे देख के हंस गया मेरे सिचुएशन पे ना लाफ करो मुझसे दूर रहो मुझे माफ करो क्लियर करने हैं सारे स्टेप ठीक है वेस्टर्न हिप हॉप के आपके स्टेप्स उसको क्लियर करो ठीक है वेव क्लियर करो अपनी ठीक है और थोड़ा सा एटीट्यूड लेकर आओ अपने फेस पे वो होना चाहिए कॉन्फिडेंस एटीट्यूड की मैं गई हूँ तो बस अपना फुल एंड कॉन्फिडेंस के साथ कर कर आऊँ ओके कम ऑन द स्टेज नीता दिवाकर सो जोरदार ताड़ियां मार दो जनरली जो भी अपना वॉक है ना वॉक को आराम से करना है अपनी प्रॉपर जैसे आप कैटवॉक कर रहे हो प्रॉपर एक फ्रेम होता है ठीक है ना टी शर्ट में प्रॉपर करनी है एक आपने जब भी पोज देने ना पोज आपके अलग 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 होने चाहिए ठीक है ना बाकी थोड़ा आगे ध्यान रखना ठीक है ना सो नेक्स्ट तड़ी जोरदार ताड़ियों के नाल साडी स्टेज से अपना टैलेंट दिखाने ले आ रही है जी नेहा सो जोरदार ताड़ियां हो जाए जी नेहा लई कब यहां भी चों बोली माए दुख सुख तिया नाल खोली माए आवा ता मैं आवा माए आवा केड़िया चावा नाल महा मैं मुड़नी पेके आना पेके हुंदे मावा नाल मुंडिया नालों बद के मैनू मातू लाड़ लड़ाए सी मिशुई कोल कोल के मैनू कच्चे दूध पियाए सी मिशुई कोल कोल के मैनू कच्चे दूध पियाए सी प्यो काका सी चंगा लगदा तेरिया मजियां गावा नाल महा मैं मुड़नी पेके आना पेके हुंदे मावा नाल महा मैं मुड़नी पेके आना पेके हुंदे मावा नाल तुसी अपनी जदों भी कोई सोंग सिलेक्शन करदी ना बीट प्रोपर रख्या करो दिमाग विच तुसी ब्रीफ बीट दे प्रोपर उस गाने नू नाल लैके चल रहे जो ना नहीं चल रहे ओके बाकी थोड़ा फील भी ना रखना ओके बाकी ठीक सी Planning a trip to Canada and USA? ता तुसी बस तैयारियां करो. Tourist visa दी जिम्मेदारी साड़ी. यानी के visa office ते छड़ दो. The visa office जालंधर, लुधियाना अते अमृतसर. Call 90410 90410. Talent का महासंग्राम. जेकर तुसी talent का महासंग्राम विच भाग लेना चाहुंदे हो, ता तुसी अपने आप नू online register कर सकदे हो. साड़ी website है www.kismekitnahaidam.com और तुसी सानू फेसबुक ते भी लॉगिन कर सकदे हो किसमें कितना है दम अते तुसी सानू यूट्यूब ते भी देख सकदे हो किसमें कितना है दम मोबाइल
9042492949 9047337333।